ਆਓ ਜਾਣੀਏ ਕੁਝ ਤੱਥ। ਚਾਕਲੇਟ ਬਹੁਤ ਸਵਾਦ ਹੁੰਦੀ ਹੈ, ਪਰ ਚਾਕਲੇਟ ਕੁੱਤਿਆਂ ਨੂੰ ਮਾਰ ਸਕਦੀ ਹੈ ਕਿਉਂਕਿ ਇਸ ਵਿੱਚ ਥੀਓਬਰੋਮਾਈਨ ਹੁੰਦਾ ਹੈ ਜੋ ਉਹਨਾਂ ਦੇ ਦਿਲ ਅਤੇ ਨਾੜੀ ਤੰਤਰ ਨੂੰ ਪ੍ਰਭਾਵਿਤ ਕਰਦਾ ਹੈ। ਕਮਰੇ ਵਿੱਚ LED ਬਲਬ ਦੀ ਵਰਤੋਂ ਕੀੜੇ ਮਕੌੜਿਆਂ ਦੀ ਮਾਤਰਾ ਨੂੰ ਘਟਾ ਸਕਦੀ ਹੈ ਕਿਉਂਕਿ ਇਹ ਸਾਧਾਰਨ ਬਲਬ ਅਤੇ CFL ਦੇ ਬਲਬ ਦੀ ਤੁਲਨਾ ਵਿੱਚ ਪਰਾਬੈਂਗਨੀ ਕਿਰਨਾਂ ਬਹੁਤ ਘੱਟ ਪੈਦਾ ਕਰਦੀ ਹੈ ਜੋ ਕੀੜੇ ਮਕੌੜਿਆਂ ਨੂੰ ਆਕਰਸ਼ਿਤ ਕਰਦੀਆਂ ਹਨ।